की ना थोड़ा जी पैली किन्नी है? 25 किले पैली है जी। ए जी किसान है जी, ये 25 किले पैली है, थोनू दिखा रहा मैं। ए एरा सरकारी खाल जांदा, आ देखो आ सारा खाल जा रहा, ते ओ सारिया इट्टा पट के हुण इह साफ करी जांदे आ। इट्टा पट के खाल दा नामो निशान ही खत्म करी जांदे आ, मुद्दा ही गायब करी जांदे आ। चलो है तां सरकारी है ना, खाल दा सरकारी है। नहरी पानी लगदा सी कि नहीं लगदा सी दस? नहीं नहीं पानी दस ना, नहरी पानी लगता ही ना। सो इन्हां दे की सरकार कोई कारवाई करूगी? आ देखो खाल भाई सारा ऐ बर्बादी कर रहे आ, ऐ बर्बादी कर रहे आ। पंजाब दी बनाउणा दा की है? सरकारां दा कहिंदियां वी असीं खाल बनावांगे भाई नवें ते लोकां नूं पानी देवांगे, पर इह जिन्ने खाल लोकां ने ऐ ढा ढा के इट्टां चक के घरां नूं लै गए ते बाण बाह के बिचर ला ले, ते मोटरां दा पानी इह बर्बाद करके बिजली मुक्त होण करके बर्बाद करी जांदे आ, ते नहरी पानी वरत नहीं रहे। 10 साल नूं तूं मतलब आपदा समझे, मैं तां आपदा नबेड़ के नेड़े हो जूंगा, आने वाली नस्लां नूं पानी छड्डना नहीं आपां। दस हुण तूं खाल ढा लिया तुसीं, मैं तेरी नहीं गल करदा, मैं इह पूरे पंजाब दी कहानी दी गल करना। पूरे पंजाब च ही खाल ढाए आ लोकां ने, तूं पहलां पुछ। मैं हुण इह गल हुण सरकार ने इह कीता वी असीं नहरी पानी देणा, हुण जे आपां खाल ही ना मूहरे होए ते नहरी पानी आऊगा लगूगा कित्थों? आह वी बाण साडे नाल लग्गे ना, बट ਧੱਕੇ ਨਾਲ ਸਾਡੇ ਬਾਂਹ ਚ ਪਾਇਆ ਉਹ ਸਾਡੇ ਬੰਦੇ ਨਰਮ ਚ ਆਇਆ। ਤੁਸੀਂ ਮਿਹਨਤੀ ਕਰਾ ਲਓ, ਮੈਂ ਇਹ ਨਹੀਂ ਕਹਿੰਦਾ ਉਹਦਾ ਇੱਥੇ ਦਾ ਬਾਂਹ ਤਾਂ ਆਉਂਦਾ ਨਹੀਂ ਇੱਧਰ। ਹਾਂਜੀ ਮੈਂ ਤੁਹਾਨੂੰ ਗੱਲ ਫੇਰ ਕਰਦਾ, ਤੁਸੀਂ ਮਿਹਨਤੀ ਕਰਾ ਲਓ, ਮੈਂ ਇਹ ਨਹੀਂ ਕਹਿੰਦਾ ਵੀ ਤੁਹਾਡਾ ਤੁਹਾਡੇ ਚ ਨਹੀਂ ਪਿਆ ਹੋਊਗਾ, ਪਰ ਆਪਾਂ ਇਹ ਯਾਰ ਆਪਾਂ ਹੁਣ ਇੱਟਾਂ ਚੱਕ ਕੇ ਆਪਾਂ ਵਿਚਰ ਲਾਈ ਨਾ, ਉਹ ਸਾਰਾ ਮੂਹਰੋਂ ਲਾਇਆ ਪਿਆ, ਉਹਨੇ ਤਾਂ ਖਤਮ ਹੀ ਕਰਤਾ, ਮੁੱਦਾ ਹੈ ਹੀ ਨਹੀਂ। ਖਾਲ ਪਿੱਛੇ ਗਾਇਬ ਕਰਤਾ, ਪਿੱਛੇ ਗਾਇਬ ਕਰਤਾ, ਪਹਿਲਾਂ ਹਟਾਇਆ ਬਜਾ नस्लां दा कर रहे बगे, आने वाली नस्लां नूं असीं बहुत वड्डा खूह पट रहे, खाते पट रहे। मैं कल्ले महाराज दी गल करदा यार, मैं कहना सारे पंजाब दे हालात इह बिड़ा बैठा पिया भांजो इस कम दे खातर तां पंजाब दे लोकां दा। पर ਇਹ ਜਿਹੀਆਂ ਗੰਢਾਂ ਅਸੀਂ ਪਚਕਾ ਰਹੇ ਹਾਂ, ਮੂੰਹ ਨਾ ਵੀ ਨਹੀਂ ਖੋਲਣਗੇ, ਇਹੋ ਜਿਹੇ ਕੰਡੇ ਅਸੀਂ ਬੀਜ ਰਹੇ ਹਾਂ ਆਉਣ ਵਾਲੇ ਨਸਲਾਂ ਦੀ ਖਾਤਰ। ਹੁਣ ਕਿਸੇ ਨੂੰ ਚਾਹੀਦਾ ਵੀ ਨਹੀਂ ਬਾਈ ਸਾਡਾ ਖਾਲ ਆ ਢਿਆ ਵਾ, ਅਸੀਂ ਦੀ ਮੁਰੰਮਤ ਕਰੋ, ਜਾਂ ਫਿਰ ਪੈਪਾਂ ਪਾਓ। ਪੈਪਾਂ ਬਈ ਪੈਣ ਉਧਰੋਂ ਇਧਰੋਂ ਉਹ ਜਮੋ ਕਾਲੇ ਦੇ ਮੁੱਲੇ ਕੋਲ ਜਾ ਕੇ ਪੈਪਾਂ ਪਾਓ। ਆਹ ਖਾਲ ਆ ਗਿਆ ਯਾਰ, ਇਧਰਲਾ ਖਾਲ ਆਪਣਾ, ਇਹ ਤਾਂ ਪੈਪਾਂ ਇਹਦੇ ਵੀ ਇਹ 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 ਖਾਲ ਪੈ ਗਈ, ਪੈਪਾਂ ਦਾ ਫੇਰ ਹੀ ਪੈਣਗੇ, ਥਾਂ ਹੋਊ ਮੈਂ ਚੱਕੀ ਥਾਂ ਦਾ ਲਾਇਆ ਪਿਆ ਸਾਰਾ, ਉੱਥੇ ਲੋਕ ਫਿਰ ਪੰਗਾ ਲਾਉਣਗੇ, ਇਹ ਸਾਡੇ ਚ ਪਾਤੀ ਜਿਵੇਂ ਤੂੰ ਕਹੀ ਜਾਂਦਾ, ਇਹ ਮੇਰੇ ਚ ਪਿਆ ਹੋਇਆ, ਇਹਦੇ ਚ ਕਿਉਂ ਨਹੀਂ ਪਿਆ, ਉਹ ਕੋਈ ਇਹਦੇ ਚ ਪਿਆ। ਇਸ ਕਰਕੇ ਮੇਰਾ ਵੀਰ ਮਾੜਾ ਮੋਟਾ ਅਕਲ ਨੂੰ ਹੱਥ ਮਾਰੋ ਯਾਰ, ਐ ਨਾ ਕਰੋ, ਆਪਾਂ ਕਿਉਂ ਬਰਬਾਦ ਕਰ ਰਹੇ ਹਾਂ? ਕੋਈ ਫਰਕ ਨਹੀਂ ਪੈਂਦਾ ਹੁੰਦਾ, ਹੁਣ ਮੇਰੀ ਗੱਲ ਸੁਣ ਲਾ। ਰੱਬ ਨੇ ਗੜਿਆ ਨਾ ਪਹਿਲਾਂ ਕਣਕ ਮਾਰਤੀ, ਤੂੜੀ ਵੀ ਨਹੀਂ ਪੱਲੇ ਪਈ, ਫਿਰ ਕੇ ਆਪਾਂ ਪੂਸਰ ਫੜ ਲਿਆ ਰੱਬ ਦਾ, ਕੀ ਕਰਤਾ ਡਾਂਗ ਮਾਰੀ ਆਪਾਂ ਉਹਦੇ? ਆਹ ਦੇਖ ਲਾ, ਆਹ ਕੱਲ ਦੇਗਾ ਦੱਖੂ ਦਾਣੇ, ਉਹ ਚਰੀ ਦੇਖ ਲਾ, ਦੇਖੀ ਕੀ ਹਾਲ ਹੋਇਆ, ਮੱਕੀ ਦਾ ਕੀ ਹਾਲ ਹੋਇਆ, ਮੂੰਗੀ ਦਾ ਕੀ ਹਾਲ ਹੋਇਆ, ਅੱਜ ਡੰਡੇ ਰਹਿ ਗਏ ਕੱਲੇ ਸਾਰੀ ਸ਼ਾਮ, ਹੁਣ ਫਿਰ ਕੀ ਕਰਾਂਗੇ ਰੱਬ ਨੂੰ? ਰੱਬ ਦੀਆਂ ਮਾਰਾਂ ਵੀ ਪੈਂਦੀਆਂ ਹੀ ਨੇ, ਅਸੀਂ ਦਰਖਤ ਆ ਉਹ ਸਾਨੂੰ ਛਾਂ ਮਾਰਦੀ ਆ, ਉਹ ਅਸੀਂ ਵੱਢ ਦਿੰਦੇ ਹਾਂ, ਖਾਲ ਅਸੀਂ ਉਹ ਢਾਈ ਕੇ ਵਿਚਰ ਲੈਣੇ, ਅਸੀਂ ਹੋਰ ਦੋ ਗੱਟੇ ਚਾਰ ਗੱਟੇ ਵੱਧ ਤੇਰੇ ਸਾਹਮਣੇ ਤਾਂ ਆਉਣਾ ਕਿ ਨਹੀਂ, ਤੂੰ ਛਾਂ ਕੇ ਸਾਰੇ ਤਾਂ ਬਾਹਰ ਮਾਰ ਰਹੇ ਹੋ ਵੱਜਣਾ अपने को पानी कै साल का रहेगा? तू किसान पानी कै साल का रहेगा? पानी छो नक्का लाया बहुत।